क्यों नहीं जा सकती, किसने रोड पटता? की हो गया तेरे? नहीं पटया हैगा, मैं थाने ये कहना चाहती सी कि ना मैनू छुट्टी चाहिदी आ, नशहर बड़ा काम आ जरूरी। की जरूरी की काम आ तेरा? तू बिल पास कराना कोई मुलाकात दस दे। नहीं बिल बुल मैं की पास कराने है चौधरी साहब जी, टाइम ना ना गए तो फिर टाइम ना की डॉक्टर को चले आगे फिल्म देखने चले तू। हाय रब्बा, फटाफट मैं काम ते मकावा, की कहणगे। हाय रब्बा, भोले दा अब्बू कहिंदा सी जल्दी जल्दी आई, मैं ते फटाफट ही काम मकावा। ना कहिंदे सी अज सोहणे जे कपड़े नवे पा के जाना वा शहर, मैं चौधरी साहब नाल गल करदी आ फटाफट, मैं थोड़ा कि मेरा काम रह गया वा। चौधरी साहब कित्थे है, नज़र क्यों नहीं आते है, लभदी हाँ उन्होंने जरा मैं ना। चौधरी साहब उत्थे खलोते आ, चल दी हाँ मैं गल कर दी उन्होंने, पूछदी हाँ चौधरी साहब न। मैं तो दुड़की लावा, मेरा तो काम हो गया। आ बाजी फड़ी जरा, हाय हाय फटाफट मैं काम मका के, भोले दब्बू कहिंदे सी लाल रंग का जोड़ा पा के जाई शहर, मैं ते 3 साल बाद शहर चली हाँ, मैनू तो चा ही बड़ा वा। हाय हाय चौधरी साहब ही नहीं टिक दे नहीं पे है गे। चौधरी साहब हाय हाय सलाम अलैकम। वालेकुम सलाम, इधर नु आ गई। हाय हाय चौधरी साहब भोला सुता ही है ना? सुता ही है, सुता ही है। तू पागल है, इनू नाल ले आई तू? की करा फिर, न्याणे कौन संभाले, चौधरी साहब आप ही ते संभालने हुंदे आ। आपां घर वाले नु कहे उनू संभाले वे, ओदां ते वेला नकम्मा नछेड़ी जी आ। हां इंज ना कहो चौधरी साहब, तुसी ते होर मैं उनू की कहां, जेड़ा न्याणे वी नहीं समझ सकदा ना, उनको घर संभाले जांदा। अच्छा ना तुसी, मैं तो बैग इधर गई है, जाओ उधर काम कर। हाय हाय चौधरी साहब मैं थोड़ा ना गल करनी सी, बहुत जरूरी सी। आ चुका कर ली जा, ये भी बहुत जरूरी है काम, थ्रेशर वाले नु मैं कल दी डेट दीती है, आज सारी वड के जानी है तुसी। हां चौधरी साहब आधा काम मैं अपना कर लिया वा, आधा उधा नहीं चाहिए, आज सारा ही चाहिए वा। जा मेनू अब्बे ने मार देना वा जे आज तुहाडे कोल ना कराई। हाय हाय नहीं मार दे वड्डे चौधरी साहब, कल दा किराया पै जाना सानू थ्रैशर दा, असीं नहीं इदां दे काम करना, असीं तुहानू पैसे देने पए ना, उतों तुहानू दाणे भी देने पए। हां हां आ जा के पुछ ला किसने भी अपनी पैली चो किसे नूं दाणे दित्ते आ वाढी करन वाले। इह ते तुहाडा एहसान आ कि तुसीं दाणे दित्ते ओ, वी लगदा गिन के। मैं चौधरी साहब बड़ी जरूरी गल वाणा। तू गल कर ते चल जा उत्थे मेरी भैण। हाय मैं जा नहीं सकदी ना हुण उत्थे। क्यों नहीं जा सकदी, किसने रोड पटता? की हो गया तेरे? नहीं पटया हैगा, मैं थाने ये कहना चाहती सी कि ना मैनू छुट्टी चाहिदी आ। ओ ते नहीं मिलनी, चल जाओ उत्थे चल। चौधरी साहब मेरा घर वाला बड़े गुस्से नाल मैनू उन्हें कहा वा कि छुट्टी लैके ना ना आई ते फिर तेरी छुट्टी आ। यही मैं तेनू कहंदा जे तू छुट्टी लैनी है ना ते फिर पक्की आ। मजबूरी समझो मेरी। तू साडी नहीं मजबूरी समझदी है, जे रब ने सानू भोरा जमीन धेला देता वे ते तुसी साडी मजबूरी नहीं मनदे। चौधरी साहब मेरे घर वाला कहिंदा सी कि आपां ने शहर जाना ते तुहानू पता 3 साल बाद मैनू शहर लैके चला वा। उन्हें उत्थे जाके ना तेनू बेचना आवे नशेड़ी जिहा। जा मेरी भैण उत्थे जाके काम कर, तेरे बाल बच्चियां वाला असीं तरस खा के तेनू ये काम दिता, नहीं तो साढ़े को तो लोग नहीं सी घटते पे। हाय हाय मैं कि कोई शह वा जरा मैनू बेच देना वा, तुसी भी ना। तू बाहरली शह ही है, जा चल जा उत्थे, मैनू बापू ने कतल कर देना वा। नहीं कहिंदे कुछ भी, मैं वड्डे चौधरी साहब नूं ना फोन करके कह दिंदी आ। कोई फोन छून नहीं है, उन्होंने आ जाना थोड़ी देर नूं, उन्हां को आप ही मूंह दरूई छुट्टी लै लई। सवेरे थ्रैशर ने आना मेरी माँ, मैं तेनू कही जाने सानू बिजत करवाना तू लोगों अगे। माँ तो ना को भावें थोड़े तो निक्की हाँ। निक्की नुक्की नहीं है तेरा भोला, मैं तो 4 साल निका आ बस। अच्छा तुसी छोड़ो, भोले दे अब्बू कहिंदे सी कि अज बन्नो जल्दी आ जाई,
ਤੇ ਨਾ ਆਪਾਂ ਜਾਵਾਂਗੇ ਸ਼ਹਿਰ ਤੇ ਮੈਂ ਤੇ ਸਾਰੀ ਤਿਆਰੀ ਵੀ ਕਰਕੇ ਆਈ ਮੇਰਾ ਇੰਤਜ਼ਾਰ ਕਰਦੇ ਹੁਣੇ ਆ ਕੀ ਤਿਆਰੀ ਕਰ ਰਹੀ 3 ਮਹੀਨੇ ਲਈ ਸ਼ਹਿਰ ਚੱਲੇ ਆ ਜਿਹੜੀ ਤਿਆਰੀ ਕਰ ਰਹੀ ਟਾਈਮ ਨਾਲ ਪਹੁੰਚਣਾ ਉੱਥੇ ਚੌਧਰੀ ਸਾਹਿਬ ਛੁੱਟੀ ਦੇ ਦਿਓ ਤੇ ਟਾਈਮ ਨਾਲ ਜਾ ਉੱਥੇ ਉਹ ਕੰਮ ਕਰ ਤੇ ਜਿੱਦਾਂ ਹੀ ਮੁੱਕੂਗਾ ਤੇ ਚੱਲ ਜੀ ਤੇ ਵੇਲਾ ਲੰਘ ਜਾਣਾ ਫੇਰ ਤੇ ਨਹੀਂ ਆ ਇਧਰ ਬੰਨੇ ਤੋਂ ਪਰਾਂ ਪਰਾਂ ਜਿੰਨੇ ਵੀ ਆ ਉਹ ਤੂੰ ਵੱਢ ਦੇ ਬਾਕੀ ਮੈਂ ਇਹਨਾਂ ਕੋ ਵਢਾ ਲੂੰਗਾ ਦੋਵਾਂ ਮੀਆਂ ਤੀਵੀਂ ਕੋ ਉਹ ਭਾਈ ਬਸ਼ੀਰਾ ਲੱਗਾ ਵਾ ਭਾਈ ਨੇ ਕਿਹਾ ਵਾ ਮੈਂ ਕਰ ਦਿੰਦਾ ਵਾ ਤੂੰ ਚਲੀ ਜਾ ਬਾਨੋ ਨਹੀਂ ਨਹੀਂ ਉਹਨੇ ਫੇ ਸ਼ਾਮ ਨੂੰ ਰਸਾਬ ਵੇਲੇ ਤੇ ਰੌਲਾ ਪਾਉਣਾ ਅੱਗੇ ਉਹ ਸ਼ਿਕਾਇਤਾਂ ਲਾਉਂਦੇ ਆ ਤੁਸੀਂ ਬੰਨੋ ਨੂੰ ਬਹੁਤੀ ਸਾਈਡ ਲੈਂਦੇ ਆ ਬੰਨੋ ਨੂੰ ਤੁਸੀਂ ਰੋਟੀ ਦਾ ਵੀ ਜ਼ਿਆਦਾ ਵਕਫਾ ਦਿੰਦੇ ਆ ਚਾਹ ਵੀ ਮੰਗਾ ਕੇ ਦਿੰਦੇ ਆ ਹੁਣ ਉਹਨੂੰ ਕੀ ਪਤਾ ਤਾਂ ਆਪਣੇ ਪੇਕੇ ਸਾਡੇ ਤੇ ਤੁਹਾਡੇ ਇੱਕੋ ਹੀ ਆ ਪਰ ਚੌਧਰੀ ਸਾਹਿਬ ਦੇਖੋ ਅਗਰ ਮੈਂ ਨਾਣਾ ਗਈ ਤੇ ਫਿਰ ਬੜੇ ਮਸਲੇ ਹੋ ਜਾਣੇ ਤੁਹਾਨੂੰ ਨਹੀਂ ਪਤਾ ਹੈ ਤੇ ਜਿਹੜੇ ਤੇਰੇ ਜਾਂਦੇ ਆ ਮਸਲੇ ਬੰਦੇ ਪਏ ਉਹਨਾਂ ਦਾ ਮੈਂ ਕੀ ਕਰਾਂ ਉਹ ਮਸਲੇ ਨਹੀਂ ਹੈ ਉਹ ਦੇਖੋ ਮੈਂ ਬਸ਼ੀਰੇ ਭਾਈ ਨਾਲ ਗੱਲ ਕਰ ਲਈ ਆ ਬਸ਼ੀਰੇ ਭਾਈ ਕੌਣ ਹੁੰਦਾ ਬਸ਼ੀਰੇ ਭਾਈ ਨੇ ਤੈਨੂੰ ਰੱਖਿਆ ਬਸ਼ੀਰੇ ਭਾਈ ਨੇ ਕਣਕ ਦੇਣੀ ਤੇਰੇ ਘਰ ਹੈ ਦੇਖੋ ਅੱਧਾ ਕਿਲਾ ਬਸ਼ੀਰੇ ਭਾਈ ਕੋ ਪੈਸੇ ਲੈ ਕੇ ਜਾਂਦੀ ਸ਼ਾਮ ਨੂੰ ਮੈਨੂੰ ਇਹ ਦੱਸ ਨਾ ਤੂੰ ਪਹਿਲੇ ਬਸ਼ੀਰਾ ਭਾਈ ਮੈਂ ਬਸ਼ੀਰੇ ਦੇ ਵੀ ਪੇਸ਼ ਹੀ ਲਾਉਣਾ ਹਾਂ ਚੌਧਰੀ ਸਾਹਿਬ ਉਹ ਦੇਖ ਲਾ ਤੇਰੇ ਵੱਲ ਦੇਖ ਕੇ ਉਹ ਵੀ ਆ ਗਈ ਹਾਏ ਹਾਏ ਉਹ ਬਾਜੀ ਨਸਰੀਨ ਕਹਿੰਦੀ ਸੀ ਕਿ ਕੋਈ ਗੱਲ ਨਹੀਂ ਤੂੰ ਭੈਣਾ ਚਲੀ ਜਾ ਮੈਂ ਸਾਰਾ ਕੁਝ ਸੰਭਾਲ ਲਵਾਂਗੀ ਉਹ ਸੰਭਾਲ ਲੈਣਗੇ ਇਹ ਬੜੇ ਮੁਨਾਫਕ ਆ ਇਹ ਤੇਰੇ ਜਾਣ ਤੋਂ ਬਾਅਦ ਤੇਰੇ ਖਿਲਾਫ ਗੱਲਾਂ ਕਰਦੇ ਆ ਹੁਣ ਤੇ ਤੈਨੂੰ ਇਹ ਭੇਜਦੇ ਪਏ ਤੂੰ ਆਪਣੀ ਹਾਂਡੀ ਰੋਟੀ ਤੇ ਲੱਤ ਮਰਵਾ ਬੈਣੀ ਆ ਚਲ ਜਾ ਤੂੰ ਕੋਈ ਗੱਲ ਨਹੀਂ ਇੱਕ ਅੱਧੀ ਲੱਤ ਸਹੀ ਆ ਪਰ ਮੈਨੂੰ ਜਾਣਾ ਤੇ ਪੈਣਾ ਹੀ ਆ ਚੌਧਰੀ ਸਾਹਿਬ ਕਿਉਂ ਜਾਣਾ ਪੈਣਾ ਤੈਨੂੰ ਵੀ ਨਾ ਸ਼ਹਿਰ ਬੜਾ ਕੰਮ ਆ ਜ਼ਰੂਰੀ ਕੀ ਜ਼ਰੂਰੀ ਕੀ ਕੰਮ ਆ ਤੇਰਾ ਤੂੰ ਬਿੱਲ ਪਾਸ ਕਰਾਉਣਾ ਕੋਈ ਮੁਲਕ ਦਾ ਦੱਸ ਦੇ ਨਹੀਂ ਬਿੱਲ ਬੁੱਲ ਮੈਂ ਕੀ ਪਾਸ ਕਰਾਉਣੇ ਹੈਗੇ ਆ ਮੈਂ ਨਾ ਜਾਣਾ ਵਾ ਸ਼ਹਿਰ ਨਾ ਮੇਰਾ ਘਰ ਵਾਲਾ ਨਾ 3 ਸਾਲ ਬਾਅਦ ਮੈਨੂੰ ਸ਼ਹਿਰ ਲੈ ਕੇ ਚੱਲਾ ਵਾ ਤੇ 3 ਸਾਲ ਬਾਅਦ ਕੀ ਉਹ ਜੇਲੋਂ ਛੁੱਟਿਆ ਜਿਹੜਾ ਤੈਨੂੰ ਪਹਿਲੇ ਨਹੀਂ ਲੈ ਕੇ ਗਿਆ ਹੁਣ ਕੰਮ ਦੇ ਦਿਨ ਸੀ ਤੇ ਉਹ ਤੈਨੂੰ ਸ਼ਹਿਰ ਲੈ ਚੱਲਾ ਵਾ ਨਾ 3 ਸਾਲ ਲੱਗੇ ਨੂੰ ਮਨਾ ਲੱਗਿਆ 3 ਸਾਲ ਮਨਾਉਣ ਲੱਗਿਆ ਕੀ ਉਹ ਗੂੰਗਾ ਵਾ ਉਹਨੂੰ ਸਮਝ ਨਹੀਂ ਆਉਂਦੀ ਤੂੰ ਕੀ ਕਹਿੰਦੀ ਵੀ ਜਿਹੜੀ 3 ਸਾਲਾਂ 'ਚ ਸਮਝ ਆਈ ਉਹਨੂੰ ਹਾਏ ਮੈਂ ਕਿੰਝ ਸਮਝਾਵਾਂ ਚੌਧਰੀ ਸਾਹਿਬ ਤੂੰ ਮੈਨੂੰ ਇੱਥੇ ਲੀਕ ਵਾਗ ਸਮਝਾ ਦੇ ਲੋਡਾ ਵੇਲਾ ਹੋ ਜਾਣਾ ਵਾ ਤੇ ਮੈਂ ਫਿਰ ਕਿੰਝ ਆਵਾਂਗੀ ਵਾਪਸ ਮੈਂ ਲੋਡੇ ਵਾਲੇ ਤੋਂ ਪਹਿਲੇ ਆਣਾ ਘਰ ਆਪਣੇ ਕੰਮ ਦੇ ਨਾਲ ਨਹੀਂ ਚੱਲੀ ਆਪਣੇ ਨਾਲ ਹੀ ਚੱਲੀ ਆ ਤੇ ਫੇਰ ਕਾਦੀ ਟੈਨਸ਼ਨ ਆ ਜਦੋਂ ਮਰਜ਼ੀ ਆਈ ਤੁਹਾਨੂੰ ਤੇ ਪਤਾ ਵਾ ਪਿੰਡ ਦਾ ਮਾਹੌਲ ਸ਼ਾਮੋ ਸ਼ਾਮ ਤੇ ਸਾਰੇ ਸੋ ਜਾਂਦੇ ਆ ਘਰ ਦੇ ਜੀ ਵੀ ਸੋ ਜਾਂਦੇ ਆ ਤੇ ਤਦ ਕਰਕੇ ਟਾਈਮ ਨਾਲ ਪਹੁੰਚਣਾ ਵਾ ਕੋਈ ਨਹੀਂ ਕੱਲ ਨੂੰ ਚੱਲ ਜਿਓ ਤੁਸੀਂ ਕੱਲ ਦੀ ਦਿਹਾੜੀ ਤੱਕ ਵੱਡੋ ਨਾ ਕੱਲ ਨੂੰ ਟ੍ਰੈਸ਼ਰ ਹੁੰਦੀ ਪਈ ਆ ਫਿਰ ਦਫਾ ਹੋ ਜਿਓ ਚਲੋ ਚੌਧਰੀ ਸਾਹਿਬ ਜੀ ਟਾਈਮ ਨਾਲ ਨਾ ਗਏ ਤੇ ਫਿਰ ਟਾਈਮ ਨਾਲ ਕੀ ਡਾਕਟਰ ਕੋ ਚੱਲੇ ਆ ਕਿ ਫਿਲਮ ਦੇਖਣ ਚੱਲੇ ਤੁਸੀਂ ਤੁਹਾਨੂੰ ਕਿੰਝ ਪਤਾ ਕਿ ਅਸੀਂ ਫਿਲਮ ਦੇਖਣ ਚੱਲੇ ਆ ਸ਼ਹਿਰ ਜਿਹੜੇ ਵੀ ਪਿੰਡੂ ਜਾਂਦੇ ਨਾ ਫਿਲਮ ਦੇਖਣ ਹੀ ਜਾਂਦੇ ਆ ਹੋਰ ਕੀ ਕਰਨ ਚੱਲੇ ਤੂੰ ਤੇ ਇਦਾਂ ਵਾ ਕਿ ਟਾਈਮ ਨਹੀਂ ਬਚਣਾ ਕਿ ਪਤਾ ਨਹੀਂ ਡਾਕਟਰ ਨੂੰ ਦਿਖਾਉਣ ਚੱਲੇ ਆ ਟੈਸਟ ਕਰਾਏ ਤੁਸੀਂ ਆਪਣੇ ਤੁਹਾਨੂੰ ਪਤਾ ਬਹੁਤ ਵਧੀਆ ਫਿਲਮਾਂ ਲੱਗੀਆਂ ਵਾ ਤੇ ਫਿਲਮ ਦੇਖਣੀ ਆ ਨਾ ਤੇ ਜਿਹੜੀ ਤੂੰ ਫਿਲਮ ਮੈਨੂੰ ਸੁਣਾਉਣੀ ਪਈ ਆ ਇਹ ਖੈਰ ਆ ਨਹੀਂ ਚੱਲ ਜਿਹੜੀ ਇੱਥੇ ਅੱਬੇ ਨੇ ਮੇਰੀ ਫਿਲਮ ਆ ਕੇ ਬਣਾ ਦੇਣੀ ਆ ਵੱਡੇ ਚੌਰੀ 2.5 ਘੰਟੇ ਦੀ ਤੇ ਫਿਲਮ ਆ ਤੇ ਉਹਨਾਂ ਨੇ ਅੱਧੇ ਮਿੰਟ 'ਚ ਮੇਰੀ 2.5 ਘੰਟੇ ਦੀ ਫਿਲਮ ਬਣਾ ਦੇਣੀ ਇੱਥੇ ਵਜਾਉਣਾ ਉਹਨਾਂ ਨੇ ਮੈਨੂੰ ਐਸਾ ਆਣਾ ਰੋਡ 'ਤੇ ਉਹਨਾਂ ਨੇ ਵਿਛਾ ਕੇ ਐਂ ਸੋਹਣਾ ਮੈਨੂੰ ਪਲੇਨ ਕਰ ਦੇਣਾ ਚੱਲ ਜਾ ਜਾ ਉੱਥੇ ਕੰਮ ਕਰ ਮਿਹਰਬਾਨੀ ਤੇਰੀ ਭੈਣ ਤੁਸੀਂ ਨਹੀਂ ਚਾਹੁੰਦੇ ਮੈਂ ਵਧੀਆ ਫਿਲਮ ਦੇਖਾਂ ਤੇ ਮੈਂ ਵੀ ਖੁਸ਼ ਹੋਵਾਂ ਮੈਂ ਆ ਕੇ ਪਿੰਡ ਦੇ ਵਿੱਚ ਐਕਸ਼ਨ ਮਾਰਾਂ ਹੀਰੋ ਨਾਲ ਤੂੰ ਨਹੀਂ ਚਾਹੁੰਦੀ ਮੈਂ ਇੱਥੋਂ ਆਪਣੇ ਕਦਮਾਂ 'ਤੇ ਘਰ ਜਾਵਾਂ ਕਿਉਂ ਚਾਹੁੰਦੀ ਆ ਮੇਰੇ ਇੱਥੇ ਲਾਸ਼ਾਂ ਪਈਆਂ ਹੁਣ ਪਿੱਛੇ ਨਾ ਲਾਸ਼ਾਂ ਕਿੰਨੇ ਪਾਣੀਆਂ ਚੌਧਰੀ ਨੇ ਸਵੇਰ ਨੂੰ ਥ੍ਰੈਸ਼ਰ ਆਉਣਾ ਵਾ ਉਹਨਾਂ ਨੇ ਜ਼ਬਾਨ ਕੀਤੀ ਆ ਤੇ ਜੇ ਇੱਥੇ ਇੱਕ ਵੀ ਥੋੜ੍ਹੀ ਕੁ ਵੀ ਪੈਲੀ ਪਈ ਹੋਈ ਹੈ ਨਾ ਤੇ ਉਹਨਾਂ ਨੇ ਸੋਹਣਾ ਸਾਨੂੰ ਇੱਥੇ ਜਵਾਬ ਦੇ ਜਾਣਾ ਤੁਸੀਂ ਕਹਿ ਦਿਓ ਨਾ ਕਿ ਬੰਨੋ ਨੇ ਨਾ ਬੰਨੋ MNA ਆ ਬੰਨੋ ਬੇਨਜੀਰ ਕੀ ਆ ਬੰਨੋ ਹਾਏ ਹਾਏ ਕਹਿ ਦਿਓ ਬੰਨੋ ਦੇ ਘਰ ਕੋਈ ਜ਼ਰੂਰੀ ਕੰਮ ਆ ਗਿਆ ਸੀ ਤਦ ਕਰਕੇ ਚਲੇ ਗਈ ਆ ਉਹਨਾਂ ਨੇ ਕਹਿਣਾ ਸੀ ਅਸੀਂ ਨਹੀਂ ਬੰਨੋ ਬੁੰਨੋ ਨੂੰ ਜਾਣਦੇ ਹਾਂਜੀ ਉਹਨਾਂ ਕੋਲ ਥੋੜ੍ਹੇ ਅੱਗੇ ਸਾਰੇ ਪਿੰਡ ਨੇ ਆਪਣੇ ਵਾਢੀ ਕੀਤੀ ਆ ਅਤੇ ਥ੍ਰੈਸ਼ਰ ਵਾਲਿਆਂ ਨੂੰ ਸਾਰਿਆਂ ਦੇ ਫੋਨ ਜਾਂਦੇ ਆ ਸਿਰਫ ਅੱਬੇ ਦਾ ਕਰਕੇ ਉਹਨਾਂ ਨੇ ਨਾ ਸਾਨੂੰ ਪਹਿਲੇ ਟਾਈਮ ਦਿੱਤਾ ਵਾ ਤੁਸੀਂ ਨਾ 2 ਕਿਲੋ ਘੱਟ ਦੇ ਦੇਣਾ ਦਾਣੇ ਇਸ ਵਾਰੀ ਵਾਹ 5 ਮਨ 'ਚ 2 ਕਿਲੋ ਘਟਾਵਾਂ ਤੇਰੀ ਮੈਂ ਤੂੰ ਤੈਨੂੰ ਟਾਈਮ ਕਿੰਨਾ ਕੁ ਹੋਇਆ ਆਏ ਨੂੰ ਸੁਬਹਾ 9 ਵਜੇ ਆਏ ਹਾਂ ਤੁਸੀਂ ਬਲਕਿ ਸਾਰੇ 9 ਵਜੇ ਆਏ ਆ ਤੂੰ 11 ਵਜੇ ਆਈ ਆ ਤੂੰ ਕੀ ਆ ਮੈਨੂੰ ਇਹ ਦੱਸ ਨਾ ਤੂੰ ਇੱਥੇ ਮੈਨੇਜਰ ਲੱਗੀ ਆ ਅੱਖ ਨਹੀਂ ਸੀ ਖੁੱਲੀ ਮੇਰੀ ਤੇਰੀ ਅੱਖ ਖੋਲ ਲਾਂਗੇ ਜਦੋਂ ਅਸੀਂ ਤੈਨੂੰ ਇੱਥੋਂ ਸੋਹਣੇ ਰੁਪਈਏ ਘੱਟ ਦਾਂਗੇ ਨਾ ਤੇਰੀ ਅੱਖ ਖੁੱਲ ਜਾਏਗੀ ਹਾਂ ਮੈਂ ਚੌਧਰੀ ਸਾਹਿਬ ਅੱਜ ਤੇ ਮੈਂ ਕਹਿੰਦੀ ਐਡਵਾਂਸ ਵੀ ਦੇ ਦਿਓ 2 ਦਿਨਾਂ ਦਾ ਤੂੰ ਮੈਨੂੰ ਲੱਗਦਾ ਵਾ ਆਪਣੀ ਐਡਵਾਂਸ ਛੁੱਟੀ ਕਰਾ ਲੈਣੀ ਹੈ
ਛੁੱਟੀ ਤੇ ਮੈਨੂੰ ਇੱਕੋ ਹੀ ਚਾਹੀਦੀ ਆ, ਐਡਵਾਂਸ ਨਹੀਂ ਚਾਹੀਦੀ ਬਸ। ਤੈਨੂੰ ਵਾਵਾ ਹੀ ਚਾਹੀਦੀਆਂ ਵਾ, ਜਿੱਦਾਂ ਦੀ ਤੂੰ ਗੱਲ ਕਰਦੀ ਪਈ ਇੱਕ ਛੁੱਟੀ ਮੰਗਦੀ ਪਈ ਉਹ ਤੋਂ ਐਡਵਾਂਸ ਤੇ ਆ ਗਈ। ਪੈਸੇ ਦੇਣਾ ਤੇ ਮੌਤ ਆ ਸਾਡੇ ਲਈ, ਤੂੰ ਅੱਗੋਂ ਕਈ ਕਈ ਜਾਂਦੇ ਆ ਹਜੇ ਤੇ ਗਾਹਾਂ ਗਾਹਾਂ ਬੜੇ ਖਰਚੇ ਹੋਣੇ। ਨਾ ਤੁਸੀਂ ਚਾਹੁੰਦੇ ਆ ਨਾ ਕਿ ਮੇਰੇ ਘਰ ਵਾਲਾ ਰੁੱਸ ਜਾਏ। ਅੱਗੇ ਉਹ ਬੜਾ ਤੈਨੂੰ ਮੂੰਹ ਲਾਉਂਦਾ ਵਾ, ਸਾਰੀ ਸਾਰੀ ਦਿਹਾੜੀ ਮੰਜੇ ਤੇ ਪਿਆ ਰਹਿੰਦਾ, ਮੰਜਾ ਤੋੜਦਾ ਵਾ। ਅੱਛਾ ਤੁਸੀਂ ਨਾ ਕੋਈ ਨਾ ਕੰਮ ਦਾ ਨਾ ਕਾਜ ਦਾ ਅੱਧੇ ਦਿਨ ਤਾਂ ਦੇਵੋ ਫਿਰ ਤੁਸੀਂ ਮੈਨੂੰ ਦਿਹਾੜੀ। ਅੱਧੇ ਦਿਨ ਦਾ ਮੈਂ ਤੈਨੂੰ ਕੀ ਕਹਾਂ, ਅੱਧੀ ਦਿਹਾੜੀ ਕੋਈ ਹਿਸਾਬ ਨਹੀਂ ਹੁੰਦਾ। ਪੂਰੀ ਦਿਹਾੜੀ ਤੇ ਕਰੂੰਗੀ ਤੇ ਲੈ ਜਾਊਂਗੀ, ਨਹੀਂ ਤੇ ਜਾ, ਕੋਈ ਪੈਸਾ ਨਹੀਂ ਹੈ ਤੇ ਕੋਈ ਅਗਾਂਹ ਦਾ। ਮੈਂ ਤੈਨੂੰ ਕਸਮ ਨਹੀਂ ਚੁੱਕ ਸਕਦਾ ਕਿ ਕੱਲ੍ਹ ਨੂੰ ਚੌਰੀ ਸਾਹਿਬ ਜੇ ਆਏ ਤੇ ਉਹਨਾਂ ਨੇ ਕੋਈ ਨਹੀਂ ਰੱਖਣਾ, ਤੈਨੂੰ ਕੰਮ ਕੁੰਮ ਕੋਈ ਨਹੀਂ ਉਹ ਕਰਨ ਦੇਣਾ। ਜਾ ਫਿਰ ਫਿਲਮਾਂ ਦੇਖ, ਜੋ ਮਰਜ਼ੀ ਕਰ, ਭਾਵੇਂ ਫਿਲਮਾਂ ਬਣਾ, ਚੱਲ ਜਾਏ। ਤੁਸੀਂ ਚੁਦਰੈਨ ਨੂੰ ਨਹੀਂ ਲੈ ਕੇ ਜਾਂਦੇ ਫਿਲਮ ਦਿਖਾਉਣ ਸ਼ਹਿਰ? ਓਏ ਉਹ ਤਾਂ ਸਾਡੀ ਮੰਗਣੀ ਹੋਈ ਹੈ ਤੇ ਉਹ ਜਾਣਾ ਹੀ ਆ ਅਸੀਂ। ਅੱਛਾ ਤੇ ਆਪ ਫਿਲਮਾਂ ਦੇਖ ਲੈਂਦੇ ਤੇ ਅਸੀਂ ਨਹੀਂ ਦੇਖ ਸਕਦੇ? ਮੈਂ ਤੈਨੂੰ ਕਦੋਂ ਰੋਕਿਆ? ਮੈਂ ਤੇਰੀਆਂ ਅੱਖਾਂ ਅੱਗੇ ਹੱਥ ਕਰਤਾ ਵਾ ਫਿਲਮ ਦੇਖਣ ਤੋਂ ਰੋਕਿਆ ਤੈਨੂੰ? ਕੀ ਕੀਤਾ ਮੈਂ ਤੈਨੂੰ? ਟੀ ਵੀ ਦਾ ਸੋਚ ਚੁੱਕਦਾ ਮੈਂ ਫਿਲਮ ਨਾ ਦੇਖ ਤੂੰ? ਕੰਮ ਤੇ ਘਰ ਆਪਣਾ ਪਹਿਲਾਂ, ਅਸੀਂ ਤਾਂ ਵਿਹਲੇ ਟਾਈਮ ਜਾਂਦੇ। ਅਸੀਂ ਵੈਸੇ ਪੜ੍ਹੇ ਲਿਖੇ ਬੱਚੇ ਹਾਂ, ਤੁਸੀਂ ਪੇਂਡੂ ਹੋ ਜਿਓ, ਸਾਡੀਆਂ ਰੀਸਾਂ ਕਰਨ ਲੱਗ ਪਏ ਉੱਠ ਕੇ। ਅਜੇ ਦੌਰ ਆ ਗਿਆ। ਮੈਨੂੰ ਇਹ ਦੱਸੋ ਚੌਧਰੀ ਸਾਹਿਬ, ਤੁਹਾਨੂੰ ਰਿਸ਼ਤਾ ਕਿਹਨੇ ਦੇ ਦਿੱਤਾ? ਰਿਸ਼ਤਾ ਆਪਣੇ ਨਹੀਂ ਦਿੱਤਾ, ਰਿਸ਼ਤੇਦਾਰਾਂ 'ਚ। ਆਹੋ ਆਪਣੇ ਅਜ਼ਾਬ ਖੱਟ ਸਕਦੇ ਸੀ। ਕੀ ਕਿਹਾ ਤੂੰ? ਮੈਂ ਕਹਿੰਦੀ ਚੌਧਰੀ ਸਾਹਿਬ ਖੈਰ ਆ, ਤੁਸੀਂ ਹੁਣ ਇੱਕ ਤੇ ਛੁੱਟੀ ਦੇ ਦਿਓ, ਮੈਂ ਪੂਰਾ ਮਹੀਨਾ ਛੁੱਟੀ ਨਹੀਂ ਕੀਤੀ, ਤੁਹਾਨੂੰ ਪਤਾ ਵਾ। ਨਹੀਂ ਨਹੀਂ ਛੁੱਟੀ ਨਹੀਂ ਹੈ ਨਾ। ਨਿਆਣੇ ਇੰਨਾ ਰੋਂਦੇ ਸੀ, ਕਹਿੰਦੇ ਸੀ ਅਸੀਂ ਸ਼ਹਿਰ ਜਾਣਾ ਫਿਲਮ ਦੇਖਣੀ ਆ। ਤੇ ਉਹ ਚੱਲ ਜਾਣ ਅੱਬੇ ਨਾਲ? ਅੱਬੇ ਤੇ ਉਹਨਾਂ ਨੂੰ ਤਬਾਰ ਨਹੀਂ ਹੈ ਜਿਹੜਾ ਤੇਰਨਾ ਹੀ ਜਾਣਾ ਉਹਨਾਂ ਨੇ? ਕੀ ਮੇਰਾ ਜੀ ਨਹੀਂ ਕਰਦਾ? ਨਹੀਂ ਤੇਰਾ ਅੱਜ ਨਹੀਂ ਜੀ ਕਰਨਾ ਚਾਹੀਦਾ। ਮੈਨੂੰ ਇਹ ਦੱਸੋ ਚੌਧਰੀ ਸਾਹਿਬ, ਤੇਰਾ ਜੀ ਕੰਮ ਨਹੀਂ ਕਰਦਾ? ਕਿਸੇ ਗਰੀਬ ਦੀ ਨਾ ਹਾਂ ਨਹੀਂ ਲਈਦੀ ਹੁੰਦੀ, ਕਿਸੇ ਅਮੀਰ ਦੀ ਨਾਂ ਨਹੀਂ ਲਈਦੀ ਹੁੰਦੀ, ਚੱਲ ਜਾ। ਮੈਨੂੰ ਇਹ ਦੱਸੋ ਚੁਦਰੈਨ ਕਿੰਨਾ ਪੜ੍ਹੀ ਆ? ਚੁਦਰੈਨ CSS ਕਰ ਰਹੀ, ਤੈਨੂੰ ਨਹੀਂ ਪਤਾ ਹੋਗੀ? ਹਾਏ ਹਾਏ, ਉਹ ਵਿਆਹ ਨਹੀਂ ਕਰ ਰਹੀ? CSS ਪੜ੍ਹਾਈ ਆ। ਅੱਛਾ ਤੇ ਇੰਨੀ ਪੜ੍ਹੀ ਹੋਈ ਤੁਹਾਨੂੰ ਕਹਿੰਦੇ ਮੂੰਹ ਲਾ ਲਿਆ? ਉਹ ਬਸ ਤੈਨੂੰ ਪਤਾ ਹੀ ਆ, ਰੱਬ ਦੇਣ ਲੱਗਿਆ ਨਹੀਂ ਦੇਖਦਾ ਹੁੰਦਾ। ਨਹੀਂ ਠੀਕ ਆ, ਬੰਦੇ ਅੱਗੇ ਅਗਲਾ ਬੰਦਾ ਵੀ ਤੇ ਦੇਖਣ ਕਿ ਸ਼ਕਲ ਕਹਿੰਜ ਦੀ ਕੀ ਹੋਇਆ। ਮੇਰੇ 'ਚ ਗੱਡੀ ਭੱਜੀ ਆ, ਬੰਦਾ ਕਰਨ ਲੱਗਾ ਦੇਖਦਾ ਕੀ ਹੋਇਆ। ਮੈਨੂੰ ਫਾ ਲੈ ਜਾ ਇੱਧਰਲੀ ਸਾਈਡ ਤੋਂ। ਨਹੀਂ ਫਾ ਲੈ ਜੀ ਨਹੀਂ, ਬੋਲਦਿਆਂ ਰੇਸ਼ਾ ਸੁੱਟਤੀ ਮੈਂ ਤੇਤੇ। ਹਾਏ ਹਾਏ, ਗੱਡੀ ਦੀ ਸਟੱਪਣੀ ਵਰਗਾ ਤੇ ਮੂੰਹ ਆਪਣਾ। ਹੈ ਕੀ ਕਿਹਾ ਤੂੰ? ਮੈਂ ਕਿਹਾ ਚੌਧਰੀ ਸਾਹਿਬ, ਨਹੀਂ ਮੈਂ ਇੰਜ ਦੀ ਗੱਲ ਕਰ ਸਕਦੀ? ਮੇਰੀ ਇੰਨੀ ਜ਼ਰੂਰਤ ਕਿ ਮੈਂ ਤੁਹਾਨੂੰ ਇੰਜ ਦੀ ਗੱਲ ਕਰਾਂ? ਦੱਸੋ ਜ਼ਰਾ ਕਹਿੰਜ ਦੀ। ਨਹੀਂ ਤੁਸੀਂ ਚੰਗੇ ਭਲੇ ਹੋ, ਮੈਂ ਤੇ ਵੈਸੇ ਹੀ ਗੱਲ ਕਰ ਰਹੀ ਸੀ। ਜਾਤ ਦੀ ਕੋੜ ਗਿਲੀ ਸ਼ਤੀਰਾਂ ਨੂੰ ਜਫੇ। ਮੈਂ ਚੁਦਰੈਨ ਦਾ ਰੰਗ ਕਹਿੰਜ ਦਾ ਵਾ। ਕਿਉਂ ਕੀ ਕਰਨਾ ਤੂੰ ਰੰਗ ਕਰਨੀ ਚੁਦਰੈਨ? ਬਹੁਣ ਜੀ ਪੁੱਛ ਰਹੀ ਆ। ਸੋਹਣੀ ਆ, ਸਾਫ ਸੁਥਰਾ ਵਾ, ਜਿੱਦਾਂ ਦਾ ਘਰ ਵਾਲੀਆਂ ਦਾ ਹੁੰਦਾ। ਹਾਏ ਹਾਏ, ਉਹਨੂੰ ਲੰਗੋੜ ਦੇ ਮੂੰਹ ਵਾਲੇ ਲੱਭਿਆ ਸੀ। ਹੈ ਨਹੀਂ, ਮੈਂ ਕਹਿ ਤੂੰ ਵਧੀਆ ਜੋੜੀ ਵਧੀਆ ਲੱਗੇਗੀ, ਸੋਹਣੇ ਆ ਫੱਬਦੇ ਆ ਇਕੱਠੇ। ਵਧੀਆ ਸੋਹਣੇ ਫੱਬਦੇ 'ਚ ਤਾਂ ਲੰਗੋਟ ਹੁੰਦਾ ਨਹੀਂ ਕਿਤੇ, ਆ ਲੰਗੋਟ ਨਿਕਲਿਆ ਤੇਰੇ ਮੂੰਹ 'ਚ। ਗੱਲ ਦੱਸ ਕੀ ਹੋਈ ਆ? ਆਏ ਹਾਏ, ਮੈਂ ਲੰਗੋਟ ਨਹੀਂ ਲੰਗਾਠ ਕਿਹਾ ਸੀ, ਮੈਂ ਕਿਹਾ ਲੰਗਾਠਾਂ ਨਹੀਂ ਐਦਕੀ ਤੁਸੀਂ ਲਾਈਆਂ ਹੈਗੀਆਂ ਬਾਗ ਦੇ ਵਿੱਚ। ਨਹੀਂ ਲਾਵਾਂਗੇ। ਚੱਲ ਜਾ ਕੰਮ ਕਰ, ਨਾ ਤੰਗ ਕਰ ਮੇਰੀ ਭੈਣ। ਜਿੱਦਾਂ ਘੰਟੇ ਡੇਢ ਬਾਅਦ ਜਦੋਂ ਰੋਟੀ ਦਾ ਵਕਫਾ ਹੋਊਗਾ ਨਾ, ਤੂੰ ਘਰ ਰੋਟੀ ਲੈਣ ਜਾਈ ਤੇ ਆਈ ਨਾ, ਫਿਰ ਮੈਂ ਇਹਨਾਂ ਨੂੰ ਆਪੇ ਗੱਲਬਾਤ ਸੁਣਾ ਲੂੰਗਾ। ਦੇਖ ਲਓ, ਦੁਆਵਾਂ ਹੀ ਦੇਵਾਂਗੀ ਕਿ ਤੁਹਾਡੀ ਚੁਦਰੈਨ ਦੀ ਜੋੜੀ ਵਧੀਆ ਰਹੇ। ਤੂੰ ਮੰਗਣ ਵਾਲੀ ਆ ਜਿਹੜੀਆਂ ਦੁਆਵਾਂ ਦਊਂਗੀ ਤੂੰ ਸਾਨੂੰ? ਐਡੇ ਨਾ ਮਿੱਠੇ ਲੋਲੇ ਪੋਪੇ ਨਾ ਲਾਇਆ ਕਰ ਮੈਨੂੰ। ਚੌਧਰੀ ਸਾਹਿਬ ਮੈਨੂੰ ਦੇ ਦਿਓ ਛੁੱਟੀ, ਛੁੱਟੀ ਮੈਂ ਜਾਣਾ ਹੀ ਜਾਣਾ ਵਾ। ਤੂੰ ਦਾਖਲਾ ਇੱਥੇ, ਤੈਨੂੰ ਛੁੱਟੀ ਦੇ ਦੇਵਾਂ। ਕੀ ਆ ਮੇਰੀ ਫਿਲਮ ਲੰਘ ਜਾਣੀ ਆ, ਪਹਿਲਾਂ ਗਾਣਾ ਲੰਘ ਗਿਆ। ਮੇਰੇ ਨਾਲ ਫਿਲਮ ਨਾ ਇੱਥੇ ਸੁਣਾ, ਨਹੀਂ ਤੇ ਇੱਥੋਂ ਮੈਂ ਲੰਘ ਜਾਣਾ ਆਪੇ, ਫਿਰ ਇੱਥੇ ਬੈਠੀ ਨਹੀਂ। ਚੱਲ ਜਾ ਇੱਥੋਂ, ਜਾ ਕੰਮ ਕਰ ਮੇਰੀ ਭੈਣ, ਤੈਨੂੰ ਮੈਂ ਕਹਿੰਦਾ ਪਿਆ ਵਾਂ ਘੰਟੇ ਡੇਢ ਕੰਮ ਕਰਨਾ, ਜਾ ਫਿਰ ਮੈਂ ਤੈਨੂੰ ਛੁੱਟੀ ਦਾ ਸੋਚਦੀ ਹਾਂ ਤੇਰੀ ਦਾ। ਨਾ ਚੌਧਰੀ ਸਾਹਿਬ, ਮੈਨੂੰ ਇਹ ਸਮਝ ਨਹੀਂ ਆਉਂਦੀ ਤੁਹਾਡੇ ਸਹੁਰਿਆਂ ਨੂੰ ਪੂਰੇ ਪਿੰਡ ਦੇ ਵਿੱਚ ਤੁਸੀਂ ਲੱਭੇ ਸੀ। ਮੈਨੂੰ ਇਹ ਨਹੀਂ ਸਮਝ ਆਉਂਦੀ, ਮੇਰੇ ਬਾਪੂ ਨੂੰ ਪੂਰੇ ਪਿੰਡ 'ਚੋਂ ਤੂੰ ਲੱਭੀ ਸੀ ਕੰਮ ਕਰਨ ਲਈ? ਪਤਾ ਨਹੀਂ ਅੰਨੇ ਹੁਣ ਨਿਓਲਾ ਹੀ ਲੱਭਿਆ। ਕੀ ਕਹਿੰਦਾ ਹੀ ਆ? ਮੈਂ ਕਿਹਾ ਉਹ ਗੰਦਮ ਦੇ ਵਿੱਚ ਨਿਓਲੇ ਬਹੁਤ ਬੜੇ ਹੋਏ ਆ, ਸਾਰੇ ਖਰਾਬ ਕਰ ਰਹੇ ਆ। ਤਾਂ ਹੀ ਤੈਨੂੰ ਲਿਆਂਦਾ ਵਾ ਨਾਗਿਨ ਜਈ ਨੂੰ।
ਕਿ ਮੈਂ ਕਹਿੰਦੇ ਉਹਲੇ ਡਰ ਜਾਣਗੇ ਸੱਪਣੀ ਜਈ ਤੋਂ ਚੱਲ ਜਾ ਉੱਥੇ ਨਾਲ ਕਹਿੰਦੇ ਡਸ ਹੀ ਲੈਣਾ ਸੱਸਣੀ ਉਹਲੇ ਨੂੰ ਚੱਲ ਜਾ ਸਕੂਨ ਕਰਨ ਦੇ ਨਾਂ ਬੁਲਾਈ ਜਾ ਐਵੀਂ ਲੋਕ ਕਹਿਣਗੇ ਕਿ ਦੇਖ ਲਾ ਉਹ ਵਿੱਚ ਔਰੀ ਉਹਨਾਂ ਨੇ ਫੋਰੀ ਗੱਲਾਂ ਕਰਨ ਲੱਗ ਪੈਣੀਆਂ ਉੱਥੇ ਕੀ ਗੱਲਾਂ ਕਰਨੀਆਂ ਵਾ ਕਿ ਆ ਕੇ ਬੈਠੀ ਰਹਿੰਦੀ ਆ ਪੈਸੇ ਨੇ ਸਾਡੇ ਬਰਾਬਰ ਦੇ ਲੈ ਜਾਣੇ ਆ ਕਣਕ ਨੇ ਬਰਾਬਰ ਦੀ ਲੈ ਜਾਣੀ ਆ ਆਹ ਕਾਤੋਂ ਚੁੱਕ ਲਿਆਈ ਇੱਧਰ ਨੂੰ ਸਿੱਟੇ ਜ਼ਿਆਦਾ ਫਰਕ ਨਹੀਂ ਆ ਚੌਧਰੀ ਸਾਹਿਬ ਤੁਹਾਡੇ ਚ ਤੇਰ ਚ ਕੀ ਆ ਤੂੰ ਚੱਲੀ ਆ ਮੈਂ ਚੱਲੀ ਆ ਮੈਨੂੰ ਸਮਝ ਆ ਗਈ ਤੁਸੀਂ ਮੈਨੂੰ ਛੁੱਟੀ ਛੁੱਟੀ ਕੋਈ ਨਹੀਂ ਦੇਣੀ ਹੈਗੀ ਤੂੰ ਚੱਲੀ ਆ ਹੋਏ ਹੋਏ ਪਤਾ ਸੁਅੰਤਰੇ ਨੇ ਛੁੱਟੀ ਵੀ ਨਹੀਂ ਦੇਣੀ ਹੈ ਕਿੱਡਾ ਮਨੂਸ ਲਾ ਚੱਲ ਜਾ ਜਲਦੀ ਚੱਲ ਜਾ ਘੰਟੇ ਡੇਢ ਬਾਅਦ ਆ ਜਾਈ ਤੇ ਚੱਲ ਜੀ ਆ ਬਾਜੀ ਇਹਨੇ ਤੇ ਮਗਰੋਂ ਹੀ ਲੱਥਣਾ ਉਤਰੇ ਨੇ ਲਾਲਚੀ ਆ ਨਿਓਲਾ ਕੁੱਕੜ ਦੇ ਮੂੰਹ ਵਾਲਾ ਦਿਲ ਕਰਦੇ ਇਹ ਮੈਂ ਬਾਹਾਂ ਵੀ ਵੱਢਦਾ ਮੁੰਡੀ ਵੀ ਵੱਢਦਾ ਲੱਤਾਂ ਵੀ ਵੱਢ ਦੇਵਾਂ ਇਕੱਲਾ ਕੱਛਾ ਜਿਹਾ ਤੁਰਿਆ ਫਿਰੇਗਾ ਜ਼ਮਾਨੇ 'ਚ ਦਾਤਰੀ ਵਰਗਾ ਉਤਰੇ ਦਾ ਆਪਣਾ ਮੂੰਹ ਆ ਹਾਏ ਹੈ ਬੰਨੋ ਤੇਰੇ ਤੇ ਨਸੀਬ ਹੀ ਮਾੜੇ ਆ ਤੂੰ ਇਹੀ ਕੰਮ ਕਰਨੇ ਆ ਚੁੱਪ ਕਰਕੇ ਨਾ ਹੁਣ ਤੇ ਇਹੀ ਵੱਢ ਨਸੀਬ ਵੱਡੇ ਗਏ ਆ ਰੱਬ ਕਰੇ ਇਹਨੂੰ ਵੀ ਚੁਧਰੈਣ ਪੁੱਛੇ ਨਾ ਨਿਓਲੇ ਜੇ ਨੂੰ ਖੜਤੈਂਚ ਦਾ ਮੂੰਹ ਵਾਲਾ ਹੈ ਗੱਲਾਂ ਸੁਣਾਉਂਦਾ ਫਿਲਮ ਨਹੀਂ ਦੇਖਣ ਜਾ ਸਕਦੀ ਮੈਂ ਕਿਉਂ ਗਰੀਬਾਂ ਦਾ ਜੀ ਨਹੀਂ ਕਰਦਾ ਉਹ ਫਿਲਮ ਦੇਖੇ ਇਹਨਾਂ ਦਾ ਚੌਧਰੀਆਂ ਦਾ ਆਪਣਾ ਹੀ ਜੀ ਕਰਦਾ ਫਿਲਮਾਂ ਦੇਖਣ ਹੈ ਜ਼ਿੰਦਗੀ ਕਿੱਥੇ ਲੈ ਆਈ ਆ ਕਿੱਥੇ ਮੈਂ ਵਿਆਹ ਤੋਂ ਪਹਿਲੇ ਸਕੂਨ ਦੇ ਵਿੱਚ ਰਹਿੰਦੀ ਸੀ ਹੈ ਘਰ ਦੇ ਵਿੱਚ ਅਤੇ ਹੁਣ ਵਿਆਹ ਤੋਂ ਬਾਅਦ ਆ ਸਾਰੇ ਕੰਮ ਆਪ ਕਰਨੇ ਪੈਂਦੇ ਆ ਚੂਈ ਜਿਹੀ ਲੱਭੀ ਆ ਐਡੀਆਂ ਤਰੀਫਾਂ ਕਰਦਾ ਬਹੁਤ ਸੋਹਣੀ ਚੁਧਰੈਣ ਆ ਬਹੁਤ ਸੋਹਣੀ ਚੁਧਰੈਣ ਰੱਬ ਕਰੇ ਚੂਈ ਵੀ ਇਹਨੂੰ ਮੂੰਹ ਨਾ ਲਾਵੇ ਨਹੀਂ ਓਲੇ ਨੂੰ ਲੱਗ ਪਤਾ ਜਾਵੇ ਕਿ ਕਿੰਝ ਦੋ ਪਿਆਰ ਕਰਨ ਵਾਲਿਆਂ ਨੂੰ ਇੰਝ ਵਿਛੋੜਾ ਪਾ ਦਿੰਦੇ ਆ ਕੰਮ ਕਰ ਲਓ ਕੰਮ ਖਾਂਦਾ ਇੰਨਾ ਫੇਰ ਵੀ ਸਿਹਤ ਨਹੀਂ ਬਣਦੀ ਹੈ ਹਾਏ ਮੇਰੇ ਨਸੀਬ ਸਿਆਪਾ ਜਿਹਾ ਦਿਲ ਕਹਿੰਦਾ ਇੰਝ ਹੀ ਵੱਢਦਾ ਹੁਣ ਜਲਦੀ ਜਲਦੀ ਕਰ ਲਾ ਫਿਰ ਤੈਨੂੰ ਛੁੱਟੀ ਵੀ ਚਾਹੀਦੀ ਆ ਹਾਂ ਹਾਂ ਚੌਧਰੀ ਸਾਹਿਬ ਆਹ ਦੇਖੋ ਫਟਾਫਟ ਮੈਂ ਕਰਦੀ ਪਈ ਹਾਂ ਦੇਖੋ ਮੇਰੀਆਂ ਸਪੀਡਾਂ ਦਾ ਚੈੱਕ ਕਰੋ ਮੈਂ ਕਿਹਾ ਚੌਧਰੀ ਸਾਹਿਬ ਨੇ ਕਿਹਾ ਵਾ ਤੇ ਮੈਂ ਫਟਾਫਟ ਕੰਮ ਮੁਕਾਵਾਂ ਹਾਂ ਚੱਲ ਮੇਰੀ ਭੈਣ ਜਲਦੀ ਕਰ ਲਾ ਤੇਰਾ ਵੀ ਕੰਮ ਮੁਕਾਵਾਂ ਕੀ ਤੈਨੂੰ ਸਾਇਆ ਤੇ ਨਹੀਂ ਜਿੰਨ ਜੁਨ ਤੇ ਨਹੀਂ ਜੰਮੜੇ ਹੋਏ ਹਾਏ ਹਾਏ ਨਹੀਂ ਚੌਧਰੀ ਸਾਹਿਬ ਤੁਹਾਨੂੰ ਕਿੰਨੇ ਕਿਹਾ ਵਾ ਜਿੰਨ ਜੰਮੜੇ ਹੈ ਉਹ ਵੀ ਤੇ ਤੋਂ ਪਨਾਹ ਮੰਗਦੇ ਹੋਣੇ ਆ ਮੂੰਹ 'ਚ ਬੋਲਦੀ ਰਹਿੰਦੀ ਹਾਏ ਹਾਏ ਮੈਂ ਮੂੰਹ 'ਚ ਤੇ ਮੈਂ ਤੁਹਾਡੀਆਂ ਤਾਰੀਫਾਂ ਕਰ ਰਹੀ ਸੀ ਦੁਆਵਾਂ ਦੇ ਰਹੀ ਸੀ ਚੱਲ ਆ ਜਾ ਜਲਦੀ ਘੰਟੇ ਕੇ ਬਾਅਦ ਲੰਬੀ ਉਮਰ ਕਰੇ ਜਾ ਮਗਰੋਂ ਲੱਥ ਉਤਰਿਆ